ਮੇਰਾ ਨਾਮ ਬਲਰਾਮ ਹੈਗਾ। ਮੈਂ ਬਾੜ ਸਾਹਿਬ ਪਠਾਨਕੋਟ ਦਾ ਰਹਿਣ ਵਾਲਾ ਹੈਗਾ। ਤੇ ਨੀਰ ਜੀ ਭਾਜੀ ਪਠਾਨਕੋਟ ਤੋਂ ਆਏ ਸੀ, ਸਾਨੂੰ ਇਸ ਪ੍ਰੋਡਕਟ ਬਾਰੇ ਦੱਸਿਆ। ਤੇ ਮੇਰੀ ਮੰਮੀ ਨੂੰ ਹਾਰਟ ਦੀ ਪ੍ਰੋਬਲਮ ਸੀ, ਸਾਹ ਦੀ ਪ੍ਰੋਬਲਮ ਸੀ, BP ਉਹਨਾਂ ਦਾ ਬਹੁਤ ਵੱਧਦਾ ਸੀ ਹੈਗਾ ਨਹੀਂ, ਤੇ ਸਰੀਰ 'ਚ ਬਹੁਤ ਦਰਦਾਂ ਰਹਿੰਦੀਆਂ ਸੀ ਉਹਨਾਂ ਦੇ। ਅੱਜ ਬਿਲਕੁਲ ਇਸ ਪ੍ਰੋਡਕਟ ਨੂੰ ਖਾਣ ਨਾਲ ਬਿਲਕੁਲ ਠੀਕ ਹੋ ਗਏ ਹੈ, ਬਿਲਕੁਲ ਫਿੱਟ ਹੋ ਗਏ ਹੈ। ਅਸੀਂ ਬਾੜ ਸਾਹਿਬ ਤੋਂ ਪਠਾਨਕੋਟ ਤੋਂ ਬੋਲਦੇ ਹਾਂ। ਤੇ ਸਾਹ ਦੀ ਬਿਮਾਰੀ ਸੀ, ਤੇ BP ਵੱਧਦਾ ਸੀ, ਦਰਦਾਂ ਸੀ, ਤੇ ਹੁਣ ਬਿਲਕੁਲ ਠੀਕ ਠਾਕ ਹੈ। ਤੇ ਹੁਣ ਬਹੁਤ ਮਾਣ ਹੈ। ਨੀਰਜ ਆਇਆ ਸੀ, ਨੀਰਜ ਬੇਟਾ ਆਇਆ ਸੀ ਪਠਾਨਕੋਟ ਤੋਂ, ਤੇ ਉਹਨੇ ਸਾਨੂੰ ਇਹ ਪਾਊਡਰ ਦਿੱਤਾ ਸੀ, ਤੇ ਅਸੀਂ ਇਹਦੇ ਨਾਲ ਠੀਕ ਠਾਕ ਹੋ ਗਏ। ਤੁਸੀਂ ਵੀ ਖਾਓ ਤੇ ਤੁਹਾਨੂੰ ਵੀ ਫਰਕ ਪਏ।